ਹੁਣ ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਓਏ ਹੋਏ ਹੋਏ, ਬਿਜਲੀ ਦਾ ਬਿੱਲ ਤੇ ਗੈਸ ਦਾ ਬਿੱਲ ਇੰਜ ਆਂਦਾ ਹੈ ਕਿ ਬੰਦਾ ਕੁੱਲ ਬਿੱਲ ਹੋ ਜਾਂਦਾ। ਔਰ ਮੈਨੂੰ ਯਕੀਨ ਹੈ ਤੁਸੀਂ ਹਲੇ ਤੱਕ ਨਹੀਂ ਤਾਰਿਆ ਹੋਏਗਾ। ਬਿੱਲ ਨਹੀਂ ਤਾਰਿਆ ਤੇ ਮੈਂ ਜਾ ਕੇ ਮਾਲਮ ਕਾਨ ਨੂੰ ਕਹਿਤਾ ਗੁੱਸੇ 'ਚ ਮਕਾਨ ਖਰੀਦਣ ਲੱਗਾ ਸਾਂ। ਇਹ ਕੈਸੀ ਗੱਲ ਹੈ ਕਿ ਵੀ ਤੁਸੀਂ ਬਿੱਲ ਤਾਰਿਆ ਨਹੀਂ ਤੇ ਮਕਾਨ ਖਰੀਦਣ ਲੱਗੇ ਹੋ? ਮਾਲਮ ਕਾਨ ਨੂੰ ਨਹੀਂ ਮੰਨਿਆ। ਅੱਛਾ, ਮਾਲਕ ਮਕਾਨ ਨਹੀਂ ਮੰਨਿਆ, ਉਹਨੇ ਕਿਹਾ ਵੀ ਐਡਾ ਸਸਤਾ ਮਿਲ ਗਿਆ। ਬਿੱਲ ਵੀ ਮੈਂ ਬੜੇ ਛੇ ਤਰੀਕੇ ਨਾਲ ਤਾਰਿਆ ਗੁੱਸੇ ਦੇ ਵਿੱਚ। ਉਹ ਤੁਸੀਂ ਨਹਿਰ 'ਚ ਤਾਰਦਾ ਹੋ? चलन तो बाद जो जहा पटाका होंगे ना, वह भी तुहाडे नाल मेरा ख्याल सोना। MYK न्यूज की वीडियोस देखने के लिए हमारा चैनल सब्सक्राइब कीजिए और बेल आइकॉन को क्लिक कीजिए ताकि आप हमारी आने वाली वीडियो से बाखबर रह सकें। अस्सलाम वालेकुम नाज़रीन, दोस्तों सज्जनों मित्रों दिवेलियो, बिल्कुल ताड़ा अपना खालस अपना सुहेल पटाका ताड़ी खिदमत च हाजिर। अक्सर मैं इसे तरह हाजिरी देंदा रहना गाए बगाए। आज खुशी का मौका है क्योंकि ईद है और इंशाल्लाह ताला हर पासे जश्न, हर पासे बच्चे तो बच्चा, वड्डे तो वड्डा, जवान तो जवान ईद मना रहा है। तो मैं चाहवागा कि को स्टार बुलवावा कि जिदा मैं खुद फैन हो चुका वा। नाज़रीन पहले वो बहुत अच्छी कॉमेडी करता सी, बहुत अच्छा कंपेयर सी, बहुत अच्छा आर्टिस्ट से, फिल्म स्टार, ड्रामा आर्टिस्ट, सब कुछ। मगर एक इस वेले एक इजाफा हो गया। तुम सोचते हो गए कि इस तो ज़्यादा की इजाफा हो सकता है? जी नाज़रीन, इजाफा यह होया है कि हूँ बहुत अच्छा सिंगर भी है। तो ताड़िया जोरदार तालियां, ताड़ा जाने पछाने नाम बड़ी मुहब्बत के नाल इस्तकबाल करो, ताहिर नौशाद। थैंक यू जनाब, थैंक यू। अस्सलाम वालेकुम जी। वालेकुम अस्सलाम। क्या ताहिर साहब बड़ी प्यारी शख्सियत ने। नाज़रीन मैं इन्हों का, मैं तुम्हें जिक्र किया थोड़ी देर पहले कि मैं इन्हों का जाती तौर पर फैन हाँ, इस वजह तो नहीं कि बहुत अच्छे आर्टिस्ट ने, इंसान बहुत अच्छे ने। सर कैसी गुजरे रमज़ान? बहुत अच्छा गुजरे जी, माशाल्लाह। बस रहमत का महीना है जी। बिल्कुल बिल्कुल, तो तुम्हें तो पता है ये बरकत ही बरकत है। तो अल्लाह सब के घर सब जिंदगी हर चीज़ बरकत पावे। आमीन जी, लाही आमीन। तो ड्रामे का की सिलसिला चल रहा रमज़ान च? ड्रामा रमज़ान च तो ड्रामा नहीं करते ना ही होंगे ने, तकरीबन ड्रामे नहीं होंगे। कोई एक अद्धा ड्रामा अगर हो भी तो छोटी टीम के नाल करते हैं। ईद तो यह हम असी अल्फला कर रहे हैं, अल्फला थिएटर नासर चनोटी साहब ने, अमानत चंद साहब ने, साजन अब्बास साहब ने, मैं ते खुशबू साहबा ने, बड़ी अच्छी कास्ट है। ताहिर भाई एक छोटा जहा सवाल है कि तुसी फैसलाबाद तो गालबन अपने काम का आगाज किया, तो फैसलाबाद ते लाहौर तुहानू किन्ना क फर्क नज़र आया? जमीन आसमान का फर्क है। अगर असी फील्ड के हिसाब के नाल वेखिए तो मेन मार्केट लाहौर है। तो बंदा जिथे भी होवे उनू आखिर लाहौर आना पैंदा। लेकिन मैं फैसलाबाद शुरुआत की सी, हिट जाके मैं गुजरांवाले होया सी। वाह वाह वाह। गुजरांवाले जाके मैं ड्रामा किया, फिर मैं 8-9 साल उत्थे रेगुलर किए ड्रामे। उस तो बाद फिर होर भी आउटडोर करता रहा। फिर चूंकि मेरे उस्ताद मस्ताना साहब सन, उन्होंने फिर मैंने कहा तू हूँ लाहौर आ जा। ग्रेट परसनैलिटी, क्या बात है, क्या बात है। फिर लाहौर आ गए। तो फैसलाबाद के काफ़ी लोग तो हले तक मैं यही समझते हैं कि मैं लाहौर का ही हाँ। तुम लाहौर से काम ही बड़ा किया? हाँ जी, लाहौर चूंकि फैसलाबाद मैं स्टार्ट तो बस तीन चार ड्रामे किए थे, फिर गुजरांवाला चला गया। वो भी नामवर ड्रामे सन जो तुम फैसलाबाद किए थे? हाँ जी हाँ जी हाँ जी। वो तारक जावेद साहब उस्ताद जी साढ़े वे, तो उन्होंने ड्रामे किए सन, वे ड्रामे होंगे सन उस दौर च। अच्छा मैं छोटा जहा एक फर्क तुहाडे कोल पुछना चाहवागा कि इस वेले दी ऑडियंस च ते 10 साल पहले दे, 10 साल भी ज़्यादा है, 2-3-4 साल पहले दी ऑडियंस च किन्ना क फर्क है? ऑडियंस च ते फर्क नाल नाल पैंदा रहिंदा, क्योंकि जिस तरह लोग, कई लोग ड्रामा वेखना छड्ड दिंदे ने, घर टीवी ते वेख लैंदे ने, ते चेंज हुंदी रहिंदी ऑडियंस। बड़ा फर्क है। जिवें हुण तुसीं इह देखो कि पहले दौर दे विच इह हुंदा सी, यानी असीं अज तो 15-20 साल पहले चले जाइए, 15-20 साल पिछे चले जाइए, तो लोग बहुत इंजॉय करते सन और आसानियां सी, पैसे महंगाई इन्नी नहीं सी।
ਹੁਣ ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਓਏ ਹੋਏ ਹੋਏ, ਬਿਜਲੀ ਦਾ ਬਿੱਲ ਤੇ ਗੈਸ ਦਾ ਬਿੱਲ ਇੰਜ ਆਂਦਾ ਹੈ ਕਿ ਬੰਦਾ ਕੁੱਲ ਬਿੱਲ ਹੋ ਜਾਂਦਾ। ਔਰ ਮੈਨੂੰ ਯਕੀਨ ਹੈ ਤੁਸੀਂ ਹਲੇ ਤੱਕ ਨਹੀਂ ਤਾਰਿਆ ਹੋਏਗਾ। ਤੁਹਾਨੂੰ ਅੰਦਰ ਦੀਆਂ ਗੱਲਾਂ ਕਿਹਨੇ ਦੱਸੀਆਂ? ਨਹੀਂ ਨਹੀਂ, ਇਹ ਮੈਨੂੰ ਪਤਾ, ਪੋਜੀਸ਼ਨ ਦਾ ਪਤਾ ਹੈ ਨਾ ਕਿ ਕੀ ਕਰੇ ਬੰਦਾ, ਅਸੀਂ ਵੀ ਨਹੀਂ ਤਾਰਿਆ। ਹਾਏ ਹਾਏ, ਮੈਨੂੰ ਤੇ ਮਾਲਮ ਕਾਨਾ ਨੇ ਕਿਹਾ ਨਾ, ਮੈਂ ਤੇ ਵੈਸੇ ਗੁੱਸੇ ਦੇ ਵਿੱਚ ਆ ਗਿਆ ਸਾਂ, ਬਿੱਲ ਨਹੀਂ ਤਾਰਿਆ ਤੇ ਮੈਂ ਜਾ ਕੇ ਮਾਲਮ ਕਾਨ ਨੂੰ ਕਹਿਤਾ ਗੁੱਸੇ 'ਚ ਮਕਾਨ ਖਰੀਦਣ ਲੱਗਾ ਸਾਂ, ਮਗਰ ਉਹ ਮਾਲਮ ਕਾਨ ਨਹੀਂ ਮੰਨਿਆ। ਇਹ ਕੈਸੀ ਗੱਲ ਹੈ ਕਿ ਵੀ ਤੁਸੀਂ ਬਿੱਲ ਤਾਰਿਆ ਨਹੀਂ ਤੇ ਮਕਾਨ ਖਰੀਦਣ ਲੱਗੇ ਹੋ? ਮਾਲਮ ਕਾਨ 'ਚ ਨਹੀਂ ਮੰਨਿਆ। ਅੱਛਾ, ਮਾਲਕ ਮਕਾਨ ਨਹੀਂ ਮੰਨਿਆ, ਉਹਨੇ ਕਿਹਾ ਵੀ ਐਡਾ ਸਸਤਾ ਮੈਂ ਨਹੀਂ। ਅਸਲ ਗੱਲ ਇਹ ਵੀ ਬਿੱਲ ਵੀ ਮੈਂ ਬੜੇ ਛੇ ਤਰੀਕੇ ਨਾਲ ਤਾਰਿਆ ਗੁੱਸੇ ਦੇ ਵਿੱਚ। ਉਹ ਤੁਸੀਂ ਨਹਿਰ 'ਚ ਤਾਰਤਾ ਹੋ? ਪਟਾਕੇ ਪਟੂਕੇ ਚਲਾਉਂਦਾ। ਮੈਨੂੰ ਚਲਾਉਣ ਆ ਗਏ ਹੋ? ਨਹੀਂ, ਮੈਂ ਸੋਚ ਰਿਹਾ ਸੀ ਕਿ ਚਲੋ ਪਹਿਲੇ ਤੁਹਾਨੂੰ ਚਲਾ ਲਈਏ। ਚੱਲ ਗਿਆ? ਹਾਂਜੀ ਚੱਲ ਗਏ। ਔਰ ਤੁਸੀਂ ਤਾਂ ਹੁਣ ਬਹੁਤ ਹੀ ਚੱਲ ਗਏ ਹੋ, ਮੇਰਾ ਖਿਆਲ ਕਿ ਇਹ ਚੱਲਣ ਤੋਂ ਬਾਅਦ ਜਿਹੋ ਜਿਹਾ ਪਟਾਕਾ ਹੁੰਦਾ ਨਾ, ਉਹ ਵੀ ਤੁਹਾਡੇ ਨਾਲੋਂ ਮੇਰਾ ਖਿਆਲ ਸੋਹਣਾ ਹੁੰਦਾ। ਅਤੇ ਕਹਿ ਰਹੇ ਹੋ? ਨਹੀਂ ਨਹੀਂ, ਕੀ ਹੋਇਆ? ਅੱਲਾ ਤਾਂ ਹਾਲੇ ਵੀ ਮੈਂ ਜਿੱਧਰੋਂ ਲੰਘ ਜਾਵਾਂ, ਔਰਤਾਂ ਮੇਰੇ ਵੱਲ ਵੇਖ ਕੇ ਕਹਿੰਦੀਆਂ ਨੇ ਹਾਂ ਹਾਏ ਹਾਲੇ ਜਿਉਂਦਾ। ਬਸ ਇਹ ਔਰਤਾਂ ਹੀ ਨਹੀਂ ਕਹਿੰਦੀਆਂ। ਹਾਂਜੀ, ਹੁਣ ਤਾਂ ਜਿੰਨਾ ਦੀ ਮਖਲੂਕ ਵੀ ਕਹਿਣ ਲੱਗੀ ਇਹ ਭਾਈ ਨਹੀਂ ਮੁੱਕਿਆ, ਅਸੀਂ ਮਰਨ ਵਾਲੇ ਹੋ ਗਏ ਹਾਂ। ਨਾਜ਼ਰੀਨ, ਇਹ ਹੈ ਤਾਹਿਰ ਨੁਸ਼ਾਦ। ਅੱਛਾ, ਤੇ ਇੱਕ ਤਾਹਿਰ ਨੁਸ਼ਾਦ ਭਾਈ, ਇੱਕ ਛੋਟੀ ਜਿਹੀ ਗੱਲ, ਕਿਹੜੇ ਬੰਦੇ ਦੇ ਟੀਮ ਦੇ ਨੇ ਜਿਹੜੇ ਜਿਹਨਾਂ ਨਾਲ ਕੰਮ ਕਰਕੇ ਤੁਹਾਨੂੰ ਇੰਝ ਮਹਿਸੂਸ ਹੋਇਆ ਕਿ ਯਾਰ ਇਹਨਾਂ ਨਾਲ ਅੱਜ ਮੈਂ ਇਹਨਾਂ ਨੂੰ ਕੋਈ ਗੱਲ ਕਰਕੇ ਜਾਣੀ? ਦੇਖੋ, ਹਰ ਫੁੱਲ ਦੀ ਆਪਣੀ ਖੁਸ਼ਬੂ ਹੈ। ਕੁਛ ਲੋਕ ਐਸੇ ਹੁੰਦੇ ਨੇ ਜਿਹਨਾਂ ਦੇ ਨਾਲ, ਜਿਵੇਂ ਕਈ ਫਨਕਾਰ, ਸ਼ੁਕਰ ਅਲਹਮਦੁਲਿਲਾ, ਮੈਨੂੰ ਕਈ ਲੋਕ ਕਹਿੰਦੇ ਨੇ, ਕਈ ਫਨਕਾਰ ਕਹਿੰਦੇ ਨੇ ਕਿ ਭਾਵੇਂ ਤਾਹਰ ਦੇ ਨਾਲ ਖਲੋਤੇ ਹੋਈਏ ਤਾਂ ਕੋਈ ਨਾ ਕੋਈ ਲਾਫਟਰ ਬਣਦਾ ਰਹਿੰਦਾ। ਹਾਂ ਹਾਂ, ਕਿਹੜੀ ਅੱਛੀ ਗੱਲ। ਇਹ ਦੂਸਰੇ ਨੰਬਰ ਦੇ ਉੱਤੇ ਬਾਕੀ ਫਨਕਾਰ ਤੇਜ਼, ਸਖਾਵਤ ਨਾਜ਼ ਬੜਾ, ਨਸੀਮ ਵਿੱਕੀ ਸਾਹਿਬ ਬਹੁਤ ਤੇਜ਼ ਫਾਸਟ। ਹਾਂਜੀ, ਮਾਸ਼ਾਅੱਲਾ, ਉਹ ਯਾਨੀ ਕਿ ਇਹਨਾਂ ਨੂੰ ਦੋਵਾਂ ਨੂੰ ਮੈਂ ਮਸ਼ੀਨਾਂ ਕਹਿੰਦਾ। ਬਾਕੀ ਮਸ਼ੀਨਾਂ ਦੇ ਨੋ ਡਾਊਟ। ਹਾਂਜੀ, ਔਰ ਨਸੀਮ ਵਿੱਕੀ ਸਾਹਿਬ, ਅਤੇ ਬਾਕੀ ਅਮਾਨਤ ਚੰਦ ਸਾਹਿਬ ਬੜੇ ਆਲਾ ਫਨਕਾਰ ਨੇ, ਇਫਤਖਾਰ ਠਾਕੁਰ ਸਾਹਿਬ, ਸਾਰੇ ਬੜੇ ਵੱਡੇ ਵੱਡੇ ਬਹੁਤ ਅੱਛੇ ਆਲਾ ਆਰਟਿਸਟ। ਲੇਕਿਨ ਸਖਾਵਤ ਵੱਲੋਂ ਅਤੇ ਨਸੀਮ ਵਿੱਕੀ ਵੱਲੋਂ ਮੈਂ ਇਹ ਕਹਿੰਦਾ ਹੁੰਦਾ ਕਿ ਇਹਨਾਂ ਨੂੰ ਭਾਵੇਂ ਮਹਿਫਿਲ 'ਚ ਬਿਠਾ ਦਿਓ, ਭਾਵੇਂ ਥੀਏਟਰ 'ਤੇ ਕੰਮ ਕਰ ਰਹੇ ਹੋਣ, ਇਹਨਾਂ ਦੇ ਮੂੰਹੋਂ ਕੁਛ ਨਾ ਕੁਛ ਨਿਕਲਦਾ ਹੀ ਰਹਿਣਾ। ਵਾਹ ਵਾਹ, ਯਾਨੀ ਤਾਜ਼ੀ ਫਰੈਸ਼ ਗੱਲ ਕਰੀ ਹੀ ਜਾਣੀ। ਹਾਂਜੀ ਹਾਂਜੀ, ਮੈਂ ਕਹਿੰਦਾ ਤੁਸੀਂ ਜਿੰਨਾ ਮਰਜ਼ੀ ਮੈਚ ਪਾ ਲਓ ਇਹਨਾਂ ਦੋਵਾਂ ਦੇ ਨਾਲ, ਅਤੇ ਇਹ ਯਾਨੀ ਥੱਕਦੇ ਨਹੀਂ ਹੈਗੇ, ਨਾ ਥੱਕਣ ਵਾਲੇ ਫਨਕਾਰ ਨੇ। ਅੱਛਾ, ਇੱਕ ਛੋਟਾ ਜਿਹਾ ਸਵਾਲ ਹੈ ਇਹ ਵੇ ਕਿ ਤੁਸੀਂ ਮਾਸ਼ਾਅੱਲਾ ਕਾਮੇਡੀ ਦੇ ਵਿੱਚ ਅੱਲਾ ਪਾਕ ਨੇ ਬੜਾ ਨਾਂ ਦਿੱਤਾ, ਬੜੀਆਂ ਇੱਜ਼ਤਾਂ ਦਿੱਤੀਆਂ, ਤੁਸੀਂ ਬਾਹਰ ਦੇ ਮੁਲਕਾਂ 'ਚ ਗਏ, ਪਾਕਿਸਤਾਨ 'ਚ ਇੰਨਾ ਕੰਮ ਕੀਤਾ, ਅਤੇ ਗਾਣੇ ਦਾ ਕਿਵੇਂ ਅਚਾਨਕ ਤੁਹਾਨੂੰ ਖਿਆਲ ਆਇਆ ਬੋਸ? ਐਕਚੁਅਲੀ ਮੈਂ ਗਾਣਾ ਗਾਉਣ ਵਾਸਤੇ ਹੀ ਆਇਆ ਸੀ ਫੀਲਡ 'ਚ। ਹਾਂ, ਅੱਛਾ, ਸੁਣਿਆ ਮੈਂ ਵੀ ਇਸ ਗੱਲ ਨੂੰ, ਮੈਂ ਸੁਣਿਆ। ਹਾਂਜੀ, ਗੁਲੂਕਾਰ ਬਣਨ ਵਾਸਤੇ ਆਇਆ ਸੀ, ਅਤੇ ਉਸ ਦੌਰ ਦੇ ਵਿੱਚ ਅਸੀਂ ਜ਼ਾਹਰ ਉਹ ਕੇਸਟਾਂ ਚੱਲਦੀਆਂ ਸੀ, ਉਹ ਕੇਸਟ ਪੂਰੀ ਰਿਕਾਰਡ ਕਰਨੀ ਪੈਂਦੀ ਸੀ, ਅਤੇ ਮੈਨੂੰ ਛੋਟੇ ਹੁੰਦੇ ਨੂੰ ਸ਼ੌਕ ਸੀ ਗਾਣੇ ਦਾ। ਵਾਹ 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 ਵਾਹ। ਅਤੇ ਉਹ ਫਿਰ ਮੈਂ ਯਾਨੀ ਕਿ ਐਸੀ ਪੋਜੀਸ਼ਨ ਹੀ ਨਹੀਂ ਸੀ ਸਾਡੀ ਕਿ ਮੈਂ ਕੇਸਟ ਰਿਕਾਰਡ ਕਰਵਾ ਸਕਾਂ, ਅਤੇ ਲੇਕਿਨ ਉਹ ਮੈਂ ਫੰਕਸ਼ਨ ਵਗੈਰਾ ਕਰਦਾ ਸੀ ਉਦੋਂ, ਜਿਹੜੇ ਮੇਰਾ ਸਟਾਰਟ ਹੈ ਫੈਸਲਾਬਾਦ 'ਚ ਗਾਣਿਆਂ ਦਾ, ਉਹ ਹੈਗਾ ਸੀ ਮੇਰੇ ਦਿਲ ਦੇ ਸ਼ੀਸ਼ੇ ਵਿੱਚ ਸੱਜਣਾ ਪਈ ਸੱਜਦੀ ਹੈ ਤਸਵੀਰ ਤੇਰੀ, ਉਸ ਗਾਣੇ ਤੋਂ ਮੈਡਮ ਨੂੰ ਚਾਹਾਂ ਜੀ ਦਾ ਗਾਣਾ। ਵਾਹ ਵਾਹ, ਉਹ ਮੈਂ ਫੰਕਸ਼ਨਾਂ 'ਤੇ ਗਾਉਂਦਾ ਸੀ। ਵਾਹ ਵਾਹ। ਅੱਛਾ, ਤੁਸੀਂ ਗਾਉਂਦੇ ਸੋ ਜੈਂਟਸ ਆਵਾਜ਼ 'ਚ ਜਾਂ ਲੇਡੀਜ਼ 'ਚ? ਲੇਡੀਜ਼ ਆਵਾਜ਼ 'ਚ ਮੈਂ ਕਾਹਦੀ ਨਹੀਂ ਗਾਇਆ, ਤੇ ਮੈਡਮ ਨੂੰ ਵਿਚਾਰੇ ਗਾਇਆ। ਨਹੀਂ, ਉਹਨਾਂ ਨੇ ਗਾਇਆ ਸੀ ਅਤੇ ਉਸ ਤੋਂ ਬਾਅਦ ਮੈਂ ਫੰਕਸ਼ਨਾਂ 'ਤੇ ਗਾਉਣਾ, ਫੰਕਸ਼ਨ 'ਤੇ ਕਿਹੜਾ ਮੈਡਮ ਆਉਂਦੀ ਸੀ, ਸਾਡੇ ਵਰਗਿਆਂ ਨੇ ਗਾਉਣਾ ਹੁੰਦਾ ਨਾ। ਵਾਹ ਵਾਹ ਵਾਹ। ਔਰ ਉਹ ਮੈਂ ਫਿਰ ਬਾਅਦ 'ਚੋਂ ਇੱਕ ਡਰਾਮੇ 'ਤੇ ਗਿਆ, ਉਂਝ ਮੁਹੱਲੇ ਦੇ ਵਿੱਚ ਛੋਟੇ ਜਿਹੇ ਡਰਾਮੇ ਕੀਤੇ ਹੋਏ ਸੀ ਬਚਪਨ ਦੇ ਵਿੱਚ ਹੀ। ਅੱਛਾ ਜੀ। ਤੋ ਮੈਂ ਇੱਕ ਡਰਾਮੇ 'ਤੇ ਗਿਆ ਦੇਖਣ ਵਾਸਤੇ, ਅਤੇ ਸਰਦਾਰ ਕਮਾਲ ਸਾਹਿਬ, ਕਿਉਂਕਿ ਮੇਰੇ ਉਸਤਾਦ ਜੀ, ਉਹ ਵੀ ਮੇਰੇ ਉਸਤਾਦ ਸਾਡੇ ਖਲੀਫਾ ਜੀ ਨੇ, ਜੈਨੂਅਨ ਉਸਤਾਦ ਜੀ ਤੁਹਾਡੇ ਅਤੇ ਮਸਤਾਨਾ ਸਾਹਿਬ ਨੇ। ਮਸਤਾਨਾ ਸਾਹਿਬ ਨੇ ਅੱਗੋਂ ਮਸਤਾਨਾ ਸਾਹਿਬ ਦੇ ਸਭ ਤੋਂ ਪਹਿਲੇ ਸ਼ਾਗਿਰਦ ਜਿਹੜੇ ਨੇ ਨਾ ਜੀ, ਉਹ ਹੈਗੇ ਨੇ ਸਰਦਾਰ ਕਮਾਲ ਸਾਹਿਬ। ਅੱਛਾ, ਮਸਤਾਨਾ ਸਾਹਿਬ ਦੇ ਪਹਿਲੇ ਸ਼ਾਗਿਰਦ ਸਰਦਾਰ ਕਮਾਲ ਸਾਹਿਬ? ਸਰਦਾਰ ਕਮਾਲ ਸਾਹਿਬ। ਵਾਹ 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 ਵਾਹ। ਅਤੇ ਫਿਰ ਉਸ ਤੋਂ ਬਾਅਦ ਮੈਂ ਹੋਇਆ ਉਹਨਾਂ ਦਾ ਸ਼ਾਗਿਰਦ, ਅਤੇ ਸਰਦਾਰ ਸਾਹਿਬ ਦਾ ਮੈਂ ਡਰਾਮਾ ਦੇਖਣ ਗਿਆ, ਅਤੇ ਸਰਦਾਰ ਕਮਾਲ ਸਾਹਿਬ ਨੇ ਮੈਨੂੰ ਕਿਹਾ ਕਿ ਯਾਰ ਮੁੰਡਾ ਇੱਕ ਐਂਟਰੀ ਤੋਂ ਚਲਾ ਆਇਆ ਨਹੀਂ, ਅਤੇ ਤੂੰ ਐਂਟਰੀ ਕਰ ਦੇ। ਉਹ ਮੈਂ ਐਂਟਰੀ ਕੀਤੀ, ਉਹ ਮੇਰੀ ਪ੍ਰੋਡਿਊਸਰ ਨੇ ਇੰਨੀ ਕੁ ਬੇਇੱਜ਼ਤੀ ਕੀਤੀ।
मेरी कुत्ते वाड़िया कहने बी उस दौर च ड्रामा बड़ा मजबूत होंदा सी ना गाने होंदे सी ते ड्रामा ही होंदा सी सर स्टोरी होंदी सी ਉਹ ਮੈਂ ਬੜਾ ਸ਼ਰਮਿੰਦਾ ਜਿਹਾ ਹੋਇਆ ਉਹ ਸਰਦਾਰ ਕਮਾਲ ਸਾਹਿਬ ਨੇ ਉਹ ਐਂਟਰੀ ਤੇ ਸਣ ਤੇ ਪਿੱਛੇ ਮੇਰੀ ਪ੍ਰੋਪਰ ਬੇਇੱਜ਼ਤੀ ਹੋ ਗਈ ਸੀ ਤੇ ਉਹ ਮੈਂ ਫਿਰ ਮੈਨੂੰ ਗੁੱਸਾ ਹੀ ਇੰਨਾ ਚੜਿਆ ਮੈਂ ਕਿਹਾ ਮੈਂ ਹੁਣ ਨਾ ਡਰਾਮਾ ਕਰਾਂਗਾ ਵਾਹ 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 ਮੈਂ ਨਾ ਇਹੀ ਬੰਦੇ ਜਿਹੜੇ ਨੇ ਨਾ ਜਿਨ੍ਹਾਂ ਨੇ ਮੇਰੀ ਦੋ ਬੰਦਿਆਂ ਨੇ ਬੇਇੱਜ਼ਤੀ ਕੀਤੀ ਹੈ ਹਾਏ ਹਾਏ ਇਹੀ ਮੈਨੂੰ ਕਹਿਣਗੇ ਕਿ ਸਾਡਾ ਡਰਾਮਾ ਕਰ ਕਸਮੇ ਖੁਦਾ ਦੀ ਤਾਹਿਰ ਭਾਈ ਇਹ ਸੇਮ ਮੇਰੇ ਵਾਲੀ ਸਟੋਰੀ ਹੈ ਯਕੀਨ ਕਰੋ